जी अस्सलाम वालेकुम रहमतुल्लाह। उम्मीद है तमाम दोस्त खैरियत से होंगे। अस्सलाम वालेकुम पेंडू बॉय, क्या हाल है? ठीक ठाक हो? अच्छा अल्लाह का करम जी। अच्छा मुन्ना भाई एक सवाल बहुत सारे दोस्तों ने पूछा है फेसबुक ਤੇ ਕਹਿੰਦੇ ਨੇ ਸਰਦੀ ਦੇ ਵਿੱਚ ਨਜ਼ਲਾ ਜ਼ੁਕਾਮ ਇਹ ਇਸ਼ੂ ਬਹੁਤ ਫੇਸ ਕਰਨਾ ਪੈ ਰਿਹਾ ਤੇ ਹੁਣ ਮੈਂ ਇਹਦੇ ਵਿੱਚ ਇੱਕ ਚੀਜ਼ ਐਡ ਕਰਾਂਗਾ, ਇਹਦਾ ਦੇਸੀ ਇਲਾਜ ਵੀ ਦੱਸੋ ਤੇ ਨਾਲ ਐਲੋਪੈਥਿਕ ਵੀ ਦੱਸੋ ਜੋ ਤੁਹਾਡੇ ਐਕਸਪੀਰੀਅੰਸ ਦੇ ਵਿੱਚ ਹੈ, ਤੁਹਾਡੇ ਹੱਥਾਂ ਤੋਂ ਗੁਜ਼ਰੇ। ਹਾਂ ਸਾਡੇ ਜੀ ਮਾਸ਼ਾਅੱਲਾ ਤਕਰੀਬਨ ਜੀ 100-125 ਜਾਨਵਰ ਇਸ ਟਾਈਮ ਫਾਰਮ ਦੇ ਉੱਤੇ ਜੀ ਤੇ ਸਵੇਰੇ ਮਾਰਨਿੰਗ 'ਚ ਉੱਠ ਕੇ ਤੇ ਤਕਰੀਬਨ ਇੱਕ ਅੱਧੇ ਜਾਨਵਰ ਹੁੰਦਾ ਹੀ ਹੈ ਲਾਜ਼ਮੀ। ਪਰ ਸਾਨੂੰ ਪਤਾ ਹੁੰਦਾ ਅਸੀਂ ਉੱਠਦੇ ਉਸ ਹਿਸਾਬ 'ਚ ਕਿ ਸਾਨੂੰ ਇਲਮ ਹੁੰਦਾ ਕਿ ਇੱਕ ਅੱਧਾ ਜਾਨਵਰ ਡਿਸਟਰਬ ਹੋਵੇਗਾ, ਕੋਈ ਨਾ ਕੋਈ ਸਾਡਾ ਲਾਜ਼ਮੀ ਹੋਵੇਗਾ। ਤੇ ਉਹਦੇ ਵਿੱਚ ਜੀ ਜਿਹੜਾ ਨਾ ਛੋਟਾ ਮੋਟਾ ਦੇਖ ਲਈਦਾ, ਅਸੀਂ ਥੋੜਾ ਉੱਠਦਿਆਂ ਸਾਲ ਹੀ ਨਹੀਂ ਅਸੀਂ ਇੰਜੈਕਸ਼ਨ ਲਾ ਦਈਦਾ, ਥੋੜਾ ਵੇਟ ਕਰੀਦਾ 11 ਵਜੇ ਤੱਕ ਦੇਖੀਦਾ। ਫਿਰ ਵੀ ਜੇ ਅਗਰ ਨਜ਼ਲਾ ਜ਼ੁਕਾਮ ਹੈ, ਇੱਕ ਨਜ਼ਲਾ ਜ਼ੁਕਾਮ ਹੁੰਦਾ ਹੈ ਆਵਾਜ਼ ਆਉਂਦੀ ਗਲੇ ਦੇ ਵਿੱਚੋਂ, ਇੱਕ ਹੁੰਦਾ ਵੇ ਬਸ ਸਿਰਫ ਨੋਜ਼ੀ ਚੱਲ ਰਹੀ ਹੈ, ਪਤਲਾ ਪਾਣੀ ਚੱਲ ਰਿਹਾ ਵੇ, ਇੱਕ ਹੁੰਦਾ ਮਤਲਬ ਕਿ ਨਜ਼ਲਾ ਜ਼ੁਕਾਮ ਚੱਲ ਰਿਹਾ ਵੇ ਲੇਕਿਨ ਉਹ ਇਹਦੇ ਚ ਪਾਣੀ ਵੀ ਨਹੀਂ ਤੇ ਗਲੇ ਚ ਆਵਾਜ਼ ਵੀ ਨਹੀਂ ਆ ਰਹੀ, ਉਹ ਮਤਲਬ ਵੈਸੇ ਹੀ ਨਹੀਂ ਰਿਹਾ। ਉਹਦੇ ਵਾਸਤੇ ਤੇ ਇੰਜੈਕਸ਼ਨ ਟੈਲੋਪਿਨ ਜੀ ਅੱਛਾ ਇੰਜੈਕਸ਼ਨ ਹੈ। ਅੱਛਾ ਮੇਰਾ ਹੁਣ ਇੱਕ ਸਵਾਲ ਹੈ ਟੈਲੋਪਿਨ ਦੇ ਹਵਾਲੇ ਨਾਲ, ਪ੍ਰੈਗਨੈਂਸੀ ਸੇਫ ਹੈ? हाँ जी नो इशू नो इशू जी बिल्कुल लगा के देखे अच्छा जा स्टीरॉयड है तो सही, लेकिन एक इशू नहीं बने अजे तक साढ़े। शायद हो सकता है किसी एक अद्धी बकरी किसी ने कोई दिन बन गया हो तो कवे जी ये गलत कह रहे ने नहीं सेव है, लेकिन साढ़े को अलहमदुलिल्लाह के ਅਸੀਂ ਲਗਾ ਦਈਦਾ। अच्छा ਟੈਲੋਪਿਨ ਤੋਂ ਇਲਾਵਾ ਉਹਦੇ ਵਾਸਤੇ ਜੇ ਦੇਸੀ ਹੈ ਨਾ, ਉਹਦੇ ਵਿੱਚ ਜੀ ਅਸੀਂ ਜਿਹੜਾ ਦੇਸੀ ਦੇ ਵਿੱਚ ਇਸਤੇਮਾਲ ਕਰ ਰਹੇ ਹਾਂ ਗੁੜ, ਮਲੱਠੀ ਤੇ ਅਲਸੀ। ਮਿਕਦਾਰ ਦੱਸੋ? ਸੇਮ ਅਗਰ 100 ਗ੍ਰਾਮ ਤਿੰਨੇ ਚੀਜ਼ਾਂ ਲੈ ਲਓ ਠੀਕ ਹੈ ਜਾ, ਉਹ ਤੁਸੀਂ ਤਕਰੀਬਨ ਦੇਣਾ ਵੇ ਕਿ 1 ਕਿਲੋ ਤੇ 3 ਗ੍ਰਾਮ 1 ਕਿਲੋ ਬੋਡੀ weight ਤੇ 3 ਗ੍ਰਾਮ 3 ਗ੍ਰਾਮ ਠੀਕ। ਹਾਂ ਉਹ ਦੇਖ ਲੈਣਾ ਕਿਤਨੇ ਕਿਲੋ ਦਾ, ਉਹਦੇ ਹਿਸਾਬ ਨਾਲ ਛੋਟੀਆਂ ਛੋਟੀਆਂ ਪਿੰਨੀਆਂ ਬਣਾ ਕੇ ਦਿਨ ਦੇ ਵਿੱਚ ਕਿੰਨੀ ਵਾਰੀ? ਇਹ ਸ਼ਾਮ ਨੂੰ ਦੇ ਦਿੱਤਾ ਇੱਕ ਵਾਰੀ, ਇੱਕ ਪਿੰਨੀ ਦੇ ਦਿੱਤੀ ਜਿਸ ਟਾਈਮ ਅੰਦਰ ਡੱਕਦੇ ਹੋ ਨਾ, ਜਿਹੜਾ ਰਾਤ ਨੂੰ ਜਾਨਵਰ ਮਤਲਬ ਕਾਂਸੀ ਸ਼ਾਂਸੀ ਇਹਨਾਂ ਨਿਕਲ ਜਾਂਦੀ, ਉਹਦੇ ਵਾਸਤੇ ਹੋ ਕੇ ਜਾਂ ਨਜ਼ਲਾ ਜ਼ੁਕਾਮ ਹੈ ਅੱਛੀ ਚੀਜ਼ ਹੈ ਤਿੰਨੇ ਚੀਜ਼ਾਂ। ਸਲਾਈਨ ਇਲੈਕਟ੍ਰਿਸਿਟੀ ਕੈਸੀ ਚੀਜ਼ ਹੈ? ਉਹਦਾ ਵੀ ਅੱਛਾ ਰਿਜ਼ਲਟ, ਅੱਛਾ ਰਿਜ਼ਲਟ ਹੈ ਜਿਹੜੀ ਬਣੇ ਮਿਲਾਈ ਆਉਂਦੀ ਬਿਲਕੁਲ, ਉਹਦਾ ਵੀ ਅੱਛਾ ਰਿਜ਼ਲਟ ਹੈ। ਹਾਂ ਲੇਕਿਨ ਅਸੀਂ ਇਹ ਕਿ ਘਰ ਕਰੇ ਤਿੰਨ ਚੀਜ਼ਾਂ ਘਰ ਤੇ ਹੁੰਦੀਆਂ ਨੇ, ਈਜ਼ੀਲੀ ਬਣ ਜਾਂਦੀ ਹੈ। हाँ इजीली बन जाती है। ठीक जी इस वास्ते बहुत शुक्रिया जी, थैंक यू जी, अल्लाह हाफिज, जीते रहें जी जब तक भाइयों का दिल करे, आमीन रब सोने दे वाले।